छोटा जिहा कमरा बनाया हुआ सी उहदे विच लैत गए ने। तूं मेरे नाल ज़्यादती कीती है। साडे नाल बहुत ज़्यादती हुई, इहदे नालों तां मर जाईए तां बेहतर है। ਸਾਡੀ ਬੱਚੀ ਨਾਲ ਅੱਗੇ ਅਸੀਂ ਤੁਰਨ ਜੋਗੇ ਨਹੀਂ ਰਹਿ, ਸਾਨੂੰ ਪਤਾ ਕਿੰਨੀ ਸਾਨੂੰ ਇਹਨਾਂ ਖਰਾਬੀ ਕੀਤੀ ਹੈ। ਸਾਡੇ ਤਾਂ ਕਿਆ ਮੈਂ ਡੇਗ ਵੀ, ਇਹਦੇ ਨਾਲ ਤਾਂ ਬੰਦਾ ਮਰ ਜਾਵੇ ਉਹ ਚੰਗਾ, ਕਿਸੇ ਨੂੰ ਮੂੰਹ ਖਾਵਣ ਦੇ ਲਾਇਕ ਨਹੀਂ ਰਹੇ ਸੀ। अस्सलामुअलैकुम, मेरा पाकिस्तान के साथ, मैं हूँ आपकी होस्ट हिफ्सा ताहिर। नाज़रीन, आजकल हमारे सामने अगवा और ज़्यादती के बहुत सारे केसेस सामने आ रहे हैं जो कि बहुत ही ज़्यादा शर्मनाक हैं। अलमिया यह है कि कोई इन पर बात नहीं करता, मीडिया पे आने से डरते हैं। आज इसी तरह का एक अफसोसनाक वाकया पेश आया 13 साल बच्ची जो हमारे साथ इस वक्त मौजूद है उसके साथ। इनके वालिद साहब की कहीं भी सुनी ना गई, कहीं ना सुने न जाने की वजह से अब वो मीडिया पे आए हैं और हालात ये हैं कि शायद कोई सुन ले, शायद कोई सुन ले हमारी फरियाद के हमारे साथ क्या दर्दनाक हरकत पेश आई है, हमारी छोटी सी बच्ची है, हम क्या मुंह दिखाएंगे मुआशरे में। और कोई भी इदारा इनकी बात सुनने को तैयार नहीं है, उल्टा इनसे पैसों की डिमांड हो रही है। आइए बात करते हैं बच्ची से और बच्ची के घर वालों से कि आया इनका क्या कहना है, ये क्या चाहते हैं और ये वाकया किस तरह से पेश आया। अस्सलाम वालेकुम। वालेकुम सलाम। क्या नाम है बेटा आपका? आमना। आमना, क्या एज है आपकी? 14 साल। 14 साल। अच्छा आमना, ये बताएं कि आपके साथ ये वाकया कैसे पेश आया, कौन था, कौन आपको उठा के लेके गया? सुबह अब्बू काम पे चले गए हैं, अम्मी कूड़ा फेंकने गई हैं, मैं दरवाज़े पे खड़ी थी, सफ़ेद कलर की गाड़ी आई है दरवाजे पे, उन्होंने मुझे पिस्टल के जोर पे असले दे जोर ते मैनू गड्डी पे सुट लिया। सुटते फिर गड्डी लै गए ने, 2-3 घंटे सफ़र होया, पता नहीं कि जगह तो लैके गए ने, थोड़ा छोटा जहा कमरा बनया हुआ से उन्हें लैते गए ने, तो वह तो जाते उन्होंने मैंने ज्यादती की है। बशर अली सी उन्हें मैं जाननी हाँ, तो नाल उनके कजन तो दोस्त सन बस, तो इस तरह लैते गए ने, मजाक मजूक उड़ाते रहे ने, बाहर बैठे भी रहे ने, मैनू कमरे च उन्हें 3 दिन बंद किया। कौन लोग थे, कभी पहले देखे, क्या नाम था उनका, कोई जानने वाले, कोई मोहल्ले वाले, कोई दोस्त यार, कोई अपना था बंदा वो, या कोई गैर था, कोई बाहर से था? नहीं, बस बशर अली नहीं जाने और किसे। बशर अली कौन है? वो हमारा हमसाया है। आपके घर के साथ वाले घर में रहते हैं? पहले कभी मुबशर अली ने आपको कोई तंग करने की कोशिश की हो, कभी आप पे नज़र रखी हो, कभी कोई बात की हो आपके साथ? हाँ जी, मैं दर्ज जाती थी उधर, रास्ते में खड़ा होता था, रास्ते में खड़ा था, तो क्या कहता था देख के आप? कुछ भी नहीं, बस घूरी डालता था। किस तरह की घूरी डालता था? गंदी नज़र से देखता था। आपने अपने घर वालों को नहीं बताया कि मुझे ये तंग करता है? बताया। क्या घर वालों ने कोई एक्शन नहीं लिया इस बात पे? उन्होंने कहा हम उनको समझा लेंगे, उनसे बात करेंगे। तो आप क्या करते हो घर में, आप पढ़ते हो या कहीं काम वगैरह करते हो? नहीं, घर में काम करते हैं। और मदरसे जाते हो, इसके अलावा कोई और काम नहीं करते? नहीं। बिल्कुल ठीक हो गया। अच्छा सर, जैसे कि इन्होंने बताया कि ये उस बंदे को जानती है जो उठा के लेके गए थे इसको, और मुबशर उसका नाम है, जब नाम पता है और घर से उठा के लेके गए हैं, तो आपने अभी तक FIR करवाई है उसके खिलाफ? FIR कराई है, डॉक्टर रिपोर्ट कराई है, दी सारा काम ठीक आ गया, बाकी साड़ी कोई भी नहीं सुनता पे, थाने जाने तो वो भी तंग कर दे अगुआ ने सुना। मेडिकल रिपोर्ट में क्या आया था? मेडिकल ठीक आई। ठीक क्या आया था? मसलन उन्होंने दसिया है ज्यादती हुई। मेडिकल रिपोर्ट में ये चीज क्लियर है कि ज्यादती हुई है? ज्यादती हुई, क्लियर हुई। फिर थाने जाने तो उन्होंने आख्या जी बंदा फड़ो, तो बंदे नहीं फड़ते, मसलन अगू बातमी जी कर दे, तो बाहर जाने पुलिस वाले मसन दूसरे बदमाश घलते न, साढ़े ना सुलह करो नहीं तो फायर मार दें, वह कर दें, काफ़ी लोग आ रहे बदमाशों घलते न, जो साडा राह डकते न, तो साड़ी अपील है जो साड़ी सुनी जाए। अच्छा सर, ये बताएं कि अब वो मुबशर कहाँ है? आपने क्योंकि FIR कराई है तो सूलन उसको जेल में होना चाहिए, तो अब किधर है वो? गलियां से फिरता वेले सारे, कोई बंदा पूछने वाला नहीं है, सारे इंज ही फिरते हैं बदमाशी, चोरियां डकैतियां उर पर सारे करते फिरते हैं, कोई पुलिस वाले भी नहीं। पहले भी कभी मुबशर अली के इस तरह के केसेस सामने आए हैं कि ये पहला वाकया था? आप बताएं कि पहली दफ़ा ऐसे हुआ है या इससे पहले भी किसी लड़की को ज्यादती का निशाना बना चुका है वो?
ਪਹਿਲੀ ਦਫ਼ਾ ਹੀ ਸੁਣਿਆ, ਅੱਗੇ ਇੱਥੇ ਰਹਿੰਦੇ ਹੀ ਨਹੀਂ ਸੀ, ਜੇ ਲਾਹੌਰ ਸੀ ਤਾਂ ਲਾਹੌਰੋਂ ਵਾਪਸ ਰਹਿ ਜਾਂਦਾ, ਇਹ 2-3 ਦਿਨ ਜਾਂ ਹਫ਼ਤਾ ਰਹਿੰਦਾ ਕਾਰ ਅਤੇ ਵਾਪਸ ਆ ਜਾਂਦਾ ਇੱਥੇ ਲਾਹੌਰ ਹੀ, ਅਸੀਂ ਪਹਿਲੀ ਦਫ਼ਾ ਸੁਣਿਆ। ਬਾਕੀ ਚੋਰੀਆਂ ਡਕੇਟੀਆਂ ਲਾਜ਼ਮਨ ਕਰਦੇ ਨੇ, 3-4 ਭਰਾ ਨੇ ਅਤੇ 4 ਭਰਾ ਹੀ ਇਹ ਕੰਮ ਕਰਦੇ ਨੇ। ਅੱਛਾ ਇਹ ਬਤਾਏ, ਆਪ ਮਾਂ ਹੈ ਤੋ ਆਪਕੀ ਬੇਟੀ ਕਹੀਂ ਔਰ ਨਹੀਂ ਜਾਤੀ ਘਰ ਕੇ ਇਲਾਵਾ, ਤੋ ਉਸ ਵਕਤ ਆਪਨੇ ਆਪ ਕਹਾਂ ਥੀ ਜਬ ਇਹ ਸਾਰਾ ਵਾਕਿਆ ਹੁਆ ਹੈ, ਆਪ ਘਰ ਪੇ ਨਹੀਂ ਥੀ ਜਬ ਆਪਕੀ ਬੇਟੀ ਕੋ ਉਠਾ ਕੇ ਲੈ ਕੇ ਜਾਇਆ ਗਿਆ? ਮੈਂ ਕੂੜਾ ਸੁੱਟਣ ਗਈ ਹਾਂ, ਮੀਆਂ ਮੇਰਾ ਕੰਮ ਚਲਾ ਗਿਆ, ਰਸ਼ਕਾ ਲੈ ਕੇ ਮੰਡੀ ਚਲਾ ਗਿਆ, ਦਰਵਾਜ਼ੇ 'ਚ ਖਲੀ ਹੈ ਅਤੇ ਮੈਂ ਕੂੜਾ ਸੁੱਟ ਕੇ ਵਾਪਸ ਆਈ ਹਾਂ ਅਤੇ ਮੈਨੂੰ ਨਜ਼ਰ ਨਹੀਂ ਆਈ, ਉਹਨਾਂ ਛੇਕ 'ਤੇ ਗੱਡੀ 'ਚ ਪੈ ਚੁੱਕੀ, ਚੀਕਾਂ ਜੀ ਮੈਨੂੰ ਸੁਣੀਜੀਆਂ, ਮੈਂ ਗੱਡੀ ਦੇ ਪਿੱਛੇ ਵੇਖਿਆ, ਮੈਂ ਹਾਂ ਮੇਰੀ ਬੱਚੀ ਕਿੱਧਰ ਗਈ, ਕਾਰ ਵੇਖਿਆ ਮੈਂ ਕੋਈ ਨਹੀਂ ਸੀ। ਮੈਂ ਫਿਰ ਇਹਨਾਂ ਆਪਦੇ ਭਾਈ ਨੂੰ ਆਖਿਆ, ਉਹਨੇ ਫੋਨ ਕੀਤਾ ਅਤੇ ਮੈਂ ਆਉਂਦਾ ਪਿਆ, ਮੈਂ ਆਖਿਆ ਇਸ ਤਰ੍ਹਾਂ ਵੀ ਉਹ ਲੈ ਗਏ ਨੇ ਵੀ ਗੱਡੀ 'ਚ ਪਾਲ ਗਿਆ ਨੇ, ਪਤਾ ਨਹੀਂ ਹੁਣ ਕੌਣ, ਵੀ ਬੱਚੀ ਦਰਵਾਜ਼ੇ 'ਚ ਖਲੀ ਸੀ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਮਗਰ ਭੱਜੀ ਹਾਂ, ਮੈਂ ਗੱਡੀ ਦੇ ਪਿੱਛੇ ਤਾਂ ਨਹੀਂ ਜਾ ਸਕਦੀ, ਦੌੜ ਤਾਂ ਨਹੀਂ ਇੰਨੀ। ਆਪਕੀ ਕਿਆ ਉਸ ਵਕਤ ਤਾਸੁਰਾਤ ਥੇ ਜਬ, ਕਿਉਂਕਿ ਆਪਕੀ ਬੱਚੀ ਹੈ ਔਰ ਆਪਕੋ ਪਤਾ ਹੈ ਕਿ ਉਸਕੋ ਕੋਈ ਉਠਾ ਕੇ ਲੈ ਕੇ ਜਾ ਰਿਹਾ ਹੈ, ਤੋ ਆਪ ਕਿਆ ਸੋਚ ਰਹੀ ਸੀ ਉਸ ਵਕਤ ਔਰ ਕਿਸ ਤਰ੍ਹਾਂ ਆਪ ਭਾਗੀ ਗਾੜੀ ਕੇ ਪਿੱਛੇ ਕਿ ਪਤਾ ਨਹੀਂ ਦੁਬਾਰਾ ਮਿਲੇ ਮੁਝੇ ਨਾ ਮਿਲੇ, ਕਹਾਂ ਜਾ ਰਹੇ ਹੈ ਕਹਾਂ ਨਹੀਂ, ਆਪਕੀ ਕਿਆ ਉਸ ਵਕਤ ਤਾਸੁਰਾਤ ਹੈ? ਪਰੇਸ਼ਾਨੀ ਰਹੀ, ਮੇਰੀ ਬੱਚੀ ਨੂੰ ਕਿੱਧਰ ਲੈ ਗਏ, ਸਾਡੀ ਦੁਸ਼ਮਣ ਵੀ ਨਹੀਂ ਹੈਗੀ ਕਿਸੇ ਨਾਲ, ਕਿਸੇ ਨਾਲ ਲੜਾਈ ਝਗੜਾ ਹੀ ਨਹੀਂ ਕੋਈ, ਕਿਸੇ ਦਾ ਮਸਲਾ ਨਹੀਂ ਹੈਗਾ ਸਾਡੇ ਨਾਲ, ਅਤੇ ਮੇਰੀ ਬੱਚੀ ਨੂੰ ਕਿਉਂ ਲੈ ਗਏ? ਪਰੇਸ਼ਾਨ ਹੋਈ ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਵੀ ਪਰੇਸ਼ਾਨ, ਅਸੀਂ ਫਿਰ ਲੱਭਦੇ ਰਹੇ ਸਾਨੂੰ ਨਹੀਂ ਲੱਭੀ ਗੱਡੀ ਸੀ, ਸਰ ਅਸੀਂ ਪੈਦਲ ਸਾਂ, ਉਹ ਗੱਡੀ 'ਤੇ ਸੀ, ਸਾਡੇ ਕੋਲ ਚਲੇ ਗਿਆ ਨਹੀਂ ਪਤਾ ਲੱਗਿਆ, ਅਤੇ ਉਹ ਕਹਿੰਦੇ 3-4 ਘੰਟੇ ਗੱਡੀ ਚੱਲੀ, ਮੈਨੂੰ ਨਹੀਂ ਪਤਾ ਕਿੱਥੇ ਲੈ ਗਏ ਕਿੱਥੇ ਨਹੀਂ। ਕਿਆ ਚਾਹਤੇ ਹੋ ਆਪ, ਕਿਉਂਕਿ ਦੇਖੇ ਆਪਕੀ ਤੋ ਜ਼ਿੰਦਗੀ ਕਾ ਸਵਾਲ ਹੈ ਔਰ ਸਾਰੀ ਉਮਰ ਮੇਰਾ ਨਹੀਂ ਖਿਆਲ ਕਿ ਆਪਕੋ ਇਹ ਵਾਕਿਆ ਭੁਲੇਗਾ ਜੋ ਕੁਛ ਵੀ ਹੋਇਆ ਆਪਕੇ ਸਾਥ, ਤੋ ਆਪ ਕਿਆ ਚਾਹਤੇ ਹੋ, ਕਿਆ ਬਾਤ ਕਰਨਾ ਚਾਹਤੇ ਹੋ ਗੌਰਮੈਂਟ ਸੇ, ਇਦਾਰੋਂ ਸੇ, ਕੁਛ ਕਹਿਣਾ ਚਾਹੋਗੇ ਜਾਂ ਉਸ ਬੰਦੇ ਸੇ ਜਿਸਨੇ ਆਪਕੇ ਸਾਥ ਇਹ ਹਰਕਤ ਕੀ ਹੈ? ਇਹ ਕਹਿਣਾ ਚਾਹਤਾ ਹੈ ਕਿ ਇਨਕੋ ਸਜ਼ਾਏ ਮੌਤ ਦੀ ਜਾਏ, ਇਸਕੋ ਆਪਣੇ ਜੁਰਮ ਕਾ ਅਹਿਸਾਸ ਹੋ, ਮੇਰੀ ਜ਼ਿੰਦਗੀ ਖਰਾਬ ਕੀਤੀ, ਇਹਦੀ ਵੀ ਖਰਾਬ ਹੋਈ, ਸਜ਼ਾਏ ਮੌਤ ਦਿੱਤੀ ਜਾਏ। ਮੈਮ ਇਹ ਬਤਾਏ ਕਿ ਆਪਕੀ ਆਂਖੋਂ ਕੇ ਸਾਹਮਣੇ ਆਪਕੀ ਬੇਟੀ ਕੋ ਉਠਾ ਕੇ ਗਾੜੀ ਮੇਂ ਡਾਲ ਕੇ ਲਿਜਾਇਆ ਜਾ ਰਿਹਾ ਥਾ ਔਰ ਆਪਕੋ ਨਹੀਂ ਪਤਾ ਕਿ ਇਹ ਜ਼ਿੰਦਾ ਵਾਪਸ ਆਏਗੀ ਵੀ ਜਾਂ ਇਸਕੀ ਲਾਸ਼ ਹੀ ਆਏਗੀ, ਆਪਕੋ ਕੁਛ ਨਹੀਂ ਪਤਾ ਥਾ, ਤੋ ਆਪ ਇੱਕ ਮਾਂ ਹੈ, ਆਪਕੇ ਕਿਆ ਤਾਸੁਰਾਤ ਥੇ ਉਸ ਟਾਈਮ ਪੇ, ਆਪ ਕਿਆ ਸੋਚ ਰਹੀ ਥੀ? ਕਿਆ ਸੋਚਣਾ ਹੈ ਕਿ ਰੋਟੀ ਆਰਾਮ ਹੋ ਗਈ, ਦਿਲ ਨਹੀਂ ਕਰਦਾ ਸੀ ਰੋਟੀ 'ਤੇ, ਪਰੇਸ਼ਾਨੀ ਰਹਿ ਗਈ, ਮੇਰੀ ਬੱਚੀ ਕਿਉਂ ਲੈ ਕੇ ਗਏ ਨੇ, ਕਿਸ ਵਜ੍ਹਾ ਤੋਂ ਮੇਰੀ ਬੱਚੀ ਨੂੰ ਮਾਰ ਦੇਣ ਦੇ, ਕੀ ਸਾਡੀ ਦੁਸ਼ਮਣੀ ਨਹੀਂ ਹੈਗੀ, ਤੁਸੀਂ ਪਰੇਸ਼ਾਨ ਹੈ, ਮੈਂ ਤਾਂ ਜਿੰਨੀ ਮੇਰੇ ਬੱਚੇ ਨਾਲ ਉਹਨਾਂ ਕਾਰ 'ਤੇ ਇਕੱਲੀ ਇਹਦੇ ਜਿੰਦੇ ਮਤਲਬ ਬੰਦਾ ਉਂਝ ਮਰ ਜਾਵੇ ਉਹ ਚੰਗਾ, ਇਹਨਾਂ ਸਾਡੀ ਰੋਟੀ ਆਰਾਮ ਕੀਤੀ, ਇਹਨਾਂ ਸਾਨੂੰ ਜੀਣਾ ਆਰਾਮ ਕੀਤਾ, ਮੇਰੇ ਬੱਚੇ ਰੋਲ ਗਏ, ਦਰ ਬਦਰ ਅਸੀਂ ਧੱਕੇ ਖਾਣ ਡਏ ਆਏ ਹਾਂ, ਸਾਨੂੰ ਪਤਾ ਵੀ ਅਸੀਂ ਕਿੰਨੇ ਪਰੇਸ਼ਾਨ ਹੈਗੇ ਹਾਂ, ਨਾ ਸਾਡੇ ਕੋਈ ਪੁਲਿਸ ਵਾਲਾ ਸੁਣਦਾ, ਨਾ ਕੋਈ ਵਕੀਲ ਸੁਣਦਾ, ਨਾ ਕੋਈ ਸੁਣਦਾ, ਅਸੀਂ ਚੁੱਪ ਘਰ 'ਤੇ ਬਹਿ ਗਏ, ਅੜ ਕੇ ਉਹ ਰੁਪਈਏ ਦਿੱਤੀ ਜਾ ਰਹੇ, ਉਹ ਖਾਧੀ ਜਾ ਰਹੇ, ਪੁਲਿਸ ਵਾਲੇ ਸਾਡੇ ਸੁਣਦੇ ਨਹੀਂ ਨੇ। ਅੱਛਾ ਸਰ ਇਹ ਬਤਾਏ, ਆਪਕੇ ਆਪਕੀ ਬੇਟੀ ਕੇ ਸਾਥ ਇਹ ਸਾਰਾ ਵਾਕਿਆ ਪੇਸ਼ ਆਇਆ, ਤੋ ਆਪ ਕਿਆ ਚਾਹ ਰਹੇ ਆਪ? ਅਸੀਂ ਚਾਹ ਰਹੇ ਜੀ ਬਾਜੀ ਨੂੰ ਸਾਫ਼ ਹੋਣਾ ਚਾਹੀਦਾ, ਸਾਡੇ ਨਾਲ ਬਹੁਤ ਜ਼ਿਆਦਤੀ ਹੋਈ, ਇਹਦੇ ਨਾਲੋਂ ਤਾਂ ਮਰ ਜਾਈਏ ਤਾਂ ਬਿਹਤਰ ਹੈ, ਇਹਨਾਂ ਨੇ ਸਾਡੇ 'ਤੇ ਜ਼ੁਲਮ ਕੀਤਾ, ਮੇਰੀ ਧੀ ਚੁੱਕ ਲਗਾ, 3 ਦਿਨਾਂ ਬਾਅਦ ਸੱਟੀ ਨੇ, ਹੋਰ ਹੁਣ ਅਸੀਂ ਕੀ ਆਖੀਏ, ਪੁਲਿਸ ਵਾਲਿਆਂ ਤੋਂ ਗੱਲ ਨਹੀਂ ਸੁਣਦੇ, FIR ਹੋ ਗਈ, ਡਾਕਟਰੀ ਰਿਪੋਰਟ ਹੋ ਗਈ, ਸਾਰਾ ਕੁਛ ਹੋ ਗਿਆ, ਸਾਡੀ ਫਿਰ ਵੀ ਨਹੀਂ ਸੁਣਦੇ ਪਏ, ਉਹ ਬਾਹਰ ਫਿਰਦੇ ਨੂੰ ਗੁੰਡਾਗਰਦੀ ਕਰਦੇ, ਬਦਮਾਸ਼ ਘਾਲ ਦਿੰਦੇ ਨੇ ਜੀ, ਸੁਲ੍ਹਾ ਕਰੋ ਨਹੀਂ ਤਾਂ ਅਸੀਂ ਫਾਇਰ ਮਾਰ ਦਿਆਂਗੇ, ਬਦਮਾਸ਼ੀ ਕਰਦੇ ਨੂੰ, ਸਾਡੀ ਅਪੀਲ ਹੈ ਜੇ ਸਾਡੀ ਸੁਣੀ ਜਾਵੇ, ਅਸੀਂ ਮਰੇ ਪਏ ਜਾਂ ਉਂਝ ਮਾਰ ਦੇਣ ਸਾਨੂੰ, ਹੋਰ ਹੁਣ ਅਸੀਂ ਕੀ ਕਰਨਾ। ਮੈਮ ਆਪ ਬਤਾਏ, ਆਪ ਬੜੀ ਅਫਸੁਰਦਾ ਲੱਗ ਰਹੀ ਹੈ ਇਸ ਵਕਤ ਔਰ ਆਪਕੀ ਤਕਲੀਫ਼ ਵੀ ਜਾਇਜ਼ ਹੈ ਇਸ ਵਕਤ, ਆਪਕੀ ਬੇਟੀ ਅਭੀ ਬਹੁਤ ਕਮ ਉਮਰ ਕੀ ਹੈ ਔਰ ਉਸਕੇ ਸਾਥ ਇਹ ਸਭ ਕੁਛ ਹੁਆ ਹੈ, ਆਪ ਕਿਆ ਕਹਿਣਾ ਚਾਹੇਂਗੇ? ਇਨਸਾਫ ਚਾਹੀਏ ਸਾਨੂੰ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਸ ਮਰ ਗਿਆ ਸਾਡੇ ਕੋਲ ਕੀ ਰਹਿ ਗਿਆ, ਸਾਡੀ ਬੱਚੀ ਨਾਲ ਇੰਨੀ ਉਹਨਾਂ ਜ਼ਿਆਦਤੀ ਕਰ ਲਈ, ਇੰਨਾ ਕੁਛ ਕੀਤਾ, ਸਭ ਕੁਛ ਦਰ ਬਦਰ ਦੇ ਅਸੀਂ ਧੱਕੇ ਖਾ ਲਏ ਨੇ, ਸਾਡੀ ਬੱਚੀ ਨਾਲ ਅੱਗੇ ਅਸੀਂ ਤੁਰਨ ਜੋਗੇ ਨਹੀਂ ਰਹਿ ਗਿਆ, ਸਾਡੀ ਬੱਚੀ ਸਾਨੂੰ ਪਤਾ ਕਿੰਨੀ ਸਾਨੂੰ ਇਹਨਾਂ ਖਰਾਬੀ ਕੀਤੀ ਹੈ। ਆਪਕਾ ਤਕਲੀਫ ਆਪਕਾ ਦੁੱਖ ਸਭ ਹਮ ਸਮਝ ਸਕਤੇ ਹੈ, ਆਪ ਕਿਆ ਅਪੀਲ ਕਰਨਾ ਚਾਹੇਂਗੀ ਗੌਰਮੈਂਟ ਸੇ, ਆਪ ਕਿਆ ਕਹਿਣਾ ਚਾਹੇਂਗੀ ਉਨ ਮੁਜਰਿਮੋ ਸੇ ਜਿਨ੍ਹੋਂਨੇ ਆਪਕੇ ਸਾਥ ਇਸ ਕਦਰ ਜ਼ਿਆਦਤੀ ਕੀ, ਆਪਕੋ ਨਿਸ਼ਾਨਾ ਬਣਾਇਆ ਔਰ ਇਸ ਉਮਰ ਮੇਂ, ਤੋ ਆਪ ਕੁਛ ਕਹਿਣਾ ਚਾਹੋਗੇ? ਹਾਂਜੀ, ਜੇ ਸਾਨੂੰ ਇਨਸਾਫ ਨਹੀਂ ਨਾ ਦੇ ਸਕਦੇ ਤਾਂ ਫਿਰ ਸਾਨੂੰ ਅਸੀਂ ਅੱਗੇ ਮਰੇ ਪਏ ਉੱਤੋਂ ਹੋਰ ਮਾਰ ਦਿਓ, ਇਹ ਥਾਣੇ ਵੀ ਰਿਪੋਰਟ ਦਿੱਤੀ, ਸਾਰਾ ਅਹੁਦੇ ਵੀ ਦਿੱਤੀ, ਉਹਨਾਂ ਆਖਿਆ ਨਹੀਂ, ਉਹ ਬਾਹਰੋਂ ਬਾਹਰ ਲਗੇ ਫਿਰਦੇ ਨੇ, ਉਹਨਾਂ ਨੂੰ ਪਕੜ ਨਹੀਂ ਸਕਦੇ, ਲਾਕ ਲੱਗੀ ਹਾਲੇ ਨੇ, ਬਸ ਹੋਰ ਕੀ ਹੋ ਸਕਦਾ, ਪੈਸੇ ਲਈ ਜਾ ਰਹੇ ਨੇ ਥਾਣੇ ਵਾਲੇ ਵੀ,
ਵੱਡੇ ਸਾਰੇ ਪੈਸੇ ਲਈ ਜਾ ਰਹੇ ਨੇ, ਵਕੀਲ ਵੀ ਵਿਕਿਆ ਹੋਏ, ਸਾਰੇ ਵਿਕੇ ਹੋਏ ਪੈਸੇ ਲਈ ਜਾ ਰਹੇ ਨੇ। ਬਸ ਸਾਨੂੰ ਕੋਈ ਇਨਸਾਫ਼ ਹੀ ਨਹੀਂ ਦੇ ਰਿਹਾ, ਇਨਸਾਫ਼ ਨਹੀਂ ਦੇਣਾ ਤਾਂ ਫਿਰ ਉਂਝ ਹੀ ਮਾਰਦੇ ਹੁਣ, ਅਸੀਂ ਉਂਝ ਅੱਗੇ ਮਰੇ ਪਏ ਹਾਂ। ਐਸੀ ਕਿਆ ਬਾਤ ਹੈ ਕਿ ਆਪ ਨੇ ਜ਼ਿੰਦਗੀ ਹਾਰ ਦੀ, ਆਪ ਜੀਣਾ ਹੀ ਨਹੀਂ ਚਾਹ ਰਹੀ। ਸਾਡੇ ਨਾਲ ਕਿਹੜਾ ਚੰਗੀ ਹੋਈ, ਮਾੜੀ ਹੋਈ, ਸਾਰਾ ਕੁਛ ਬੁਰਾ ਹੋਇਆ ਮੇਰੇ ਨਾਲ। ਇਹਦੇ ਨਾਲ ਬੰਦਾ ਮਰ ਜਾਵੇ ਸਾਡੇ ਉੱਤੇ ਤਾਂ ਕਿਆਮਤ ਟੁੱਟ ਪਈ ਹੈ, ਸਾਡੇ ਤੋਂ ਕਿਆਮਤ ਡੇਗ ਪਈ। ਇਹਦੇ ਨਾਲ ਤਾਂ ਬੰਦਾ ਮਰ ਜਾਵੇ, ਉਹ ਚੰਗਾ ਕਿਸੇ ਨੂੰ ਮੂੰਹ ਖਾਵਣ ਦੇ ਲਾਇਕ ਨਹੀਂ ਰਹੇ ਸੀ। जैसे कि आपने देखा कि इनकी वालिदा, इनके वालिद साहब और वो बच्ची ख़ुद जिसके साथ ये वाक्या पेश आया है, इन तीनों की आंखों में आंसू हैं और इनकी सिर्फ एक ही अपील है गवर्नमेंट से कि हमें इंसाफ चाहिए। हमें इंसाफ क्यों नहीं मिल रहा? मेडिकल रिपोर्ट में हर चीज़ क्लियर है, FIR तक करवा दी गई है, तो हमारा अमला, हमारे इदारे, हमारी पुलिस कहाँ है? क्यों नहीं इनकी बात पर नज़रसानी की जा रही? क्या सिर्फ पैसों का ही खेल रह गया है कि पैसे दें और काम करवाएं? जो गरीब तबका है उसका काम नहीं होगा, उसकी नहीं सुनी जाएगी, और जो अमीर तबका है वो चाहे मुलजिम है, चाहे मुजरिम है, चाहे उसने कत्ल किया, चाहे जो मर्जी किया और मारा मारा फिर रहा है, इन्हीं की आंखों के सामने फिर रहा है, तो क्या अजियत है इन लोगों के लिए? फिर हाजिर होंगे एक नए प्रोग्राम के साथ, अपनी राय का भी इजहार कीजिएगा और हो सके तो इनके इंसाफ के लिए ज़रूर कुछ कीजिएगा। अल्लाह हाफिज़।